खबर लेने फाजिलका तो। बीती दिन फाजिलका दे हलका जलालाबाद विच पिंड कंधवाला हाजर खान च कांग्रेस पार्टी दे सूबा स्पोक्समैन अते यूथ कांग्रेस दे जिला प्रधान रूबी गिल वल्लों पिंड च बने पानी दे छप्पड़ जिस विच बहुत सारी सजरी घर खान वाले गरीब परिवारां दे घर दे नाल ही लगदे बाबा बुल्ले शाह दी समाध जिस ते देश दुनिया दे प्रसिद्ध लोग हर साल इत्थे सभ्याचारक मेले ते आउंदे ने ते और मेले लगाए जांदे ने। दी प्रशासनिक अधिकारियां वल्लों मिणती कीती गई जिस दा विरोध कर रहे लोग वालों रोस का प्रगटावा किया गया ते सूबे की मान सरकार ते गरीबां दे घर उजाड़न ते होर वड्डे सवाल चुके ने जिस नूं लैके दूजी धिर यानी के आम आदमी पार्टी पिंड पद्धर ते ब्लाक पद्धर दे आगुआं वालों रूबी गिल दे वालों लगाए समूह दोषां नूं नकारदिआं होया कहा कि सूबा सरकार किसी भी गरीब ते अमीर दे बने घर नहीं ढा रही। जिथे मिणती की शुरुआत की गई है उत्थे वंड समय दा काला पत्थर लगाया होया है जिस तो बाद पिंड दी सारी शामलाट जमीन दी मिणती आसानी नाल कीती जा सकती है। इस मिणती दे नाल किसे भी गरीब दे घर दे नाल कोई भी वास्ता नहीं है सगो मान सरकार जिना गरीबां दे कोल अपने घर नहीं है उन्हां नूं घर बना के देण दी वी गलबात कर रही है। दूजे पासे पिंड वासियां नाल भी गलबात हुई है। की गलबात हुई है वेखदे हां पूरी खबर। हां जी की नाम है जी? कुलदीप सिंह नाम मेरा जी। ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ ਪਿਛਲੇ 5-7 ਸਾਲਾਂ ਤੋਂ ਨਜਾਇਜ਼ ਕਬਜ਼ਾ ਨਾਲ ਸਰਪੰਚ ਹੁੰਦਿਆਂ ਕੀਤਾ ਸੀ ਜੀ। ਉਸ ਦੀ ਮਿਹਨਤੀ ਕਰਵਾਈ ਸੀ ਉਹਦੇ ਵਿੱਚ ਗਰੀਬ ਪਰਿਵਾਰਾਂ ਨੂੰ ਸਰਕਾਰ ਦੀ ਮਨਸ਼ਾ ਹੈ ਜੀ ਜਿੰਨੇ ਗਰੀਬ ਪਰਿਵਾਰ ਨੇ ਸਾਰਿਆਂ ਦੀ ਮਿਹਨਤੀ ਕਰਕੇ ਉਹਨਾਂ ਦਾ ਰਿਕਾਰਡ ਲੈ ਕੇ ਉਹਨਾਂ ਦੀਆਂ ਰਜਿਸਟਰੀਆਂ ਕਰਕੇ ਦੇਣੀਆਂ ਜੀ ਇਸ ਕਰਕੇ ਗਰੀਬ ਪਰਿਵਾਰਾਂ ਦੀ ਵੀ ਮਿਹਨਤੀ ਹੋਈ ਜੀ। ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕੱਲ ਇੱਕ ਉਹਨੇ ਰੂਬੀ ਗਿੱਲ ਤੁਹਾਡੇ ਪਿੰਡ ਦੇ ਜਿਹੜਾ ਵੀਡੀਓ ਵਾਇਰਲ ਕੀਤੇ ਉਹਦੇ ਪ੍ਰਸ਼ਾਸਨ ਕਿੱਸਾ ਨਹੀਂ ਆਇਆ ਗਾ? ਨਹੀਂ ਜੀ ਉਹ ਤਾਂ ਜਦੋਂ ਇਸ ਤੋਂ ਅਗਲੀ ਕਾਰਵਾਈ ਹੋਏਗੀ ਮਿਹਨਤੀ ਦੇ ਵਿੱਚ ਜੋ ਵੀ ਅਗਲੀ ਕਾਰਵਾਈ ਹੋਏਗੀ ਉਹ ਸਾਰਿਆਂ ਨੂੰ ਪਤਾ ਲੱਗ ਜਾਏਗੀ। ਮੀਡੀਆ ਵੀ ਉੱਥੇ ਪਹੁੰਚੇਗਾ ਜੀ ਜਦੋਂ ਕਬਜ਼ਾ ਛੁਡਾਇਆ ਗਿਆ ਤੇ ਉਸ ਤੋਂ ਪਤਾ ਲੱਗ ਜਾਏਗਾ ਜੀ। ਕਬਜ਼ਾ ਜਿਹੜੇ ਇਹ ਗਰੀਬ ਰਹਿੰਦੇ ਉੱਥੇ ਘਰ ਬਣੇ ਹੋਏ ਉਹਨਾਂ ਨੂੰ ਛੁਡਾਇਆ? ਗਰੀਬ ਪਰਿਵਾਰਾਂ ਤੋਂ ਨਹੀਂ ਛੁਡਾਇਆ ਜਾਣਾ ਜਿਨ੍ਹਾਂ ਕੋਲੇ 100 ਕਿੱਲਾ ਜ਼ਮੀਨ ਜਿਹੜੇ ਆਪਦੇ ਆਪ ਨੂੰ ਦੱਸਦ੾ ਸਾਡੇ ਕੋਲੇ 100 ਕਿੱਲਾ ਜ਼ਮੀਨ ਹੈ ਤੇ ਉਹਨਾਂ ਦੀ ਮੈਨੂੰ ਮੇਰੀ ਇੱਕ ਉਹਨਾਂ ਨੂੰ ਬੇਨਤੀ ਤੁਹਾਡੇ ਕੋਲ 100 ਕਿੱਲਾ ਜ਼ਮੀਨ ਤੁਹਾਨੂੰ ਆਪਦਾ ਘਰ ਹੋਣਾ ਚਾਹੀਦਾ ਤੁਹਾਡਾ ਤੁਸੀਂ ਤੁਹਾਨੂੰ ਛੱਪੜ ਦੇ ਵਿੱਚ ਨਹੀਂ ਬੈਠਣਾ ਚਾਹੀਦਾ ਜੇ 100 ਕਿੱਲਾ ਜ਼ਮੀਨ ਵਾਲਾ ਬੰਦਾ ਵੀ ਇੱਕ ਛੱਪੜ ਦੇ ਵਿੱਚ ਆ ਕੇ ਕੋਠੀ ਪਾਉਂਦਾ ਹੈ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਨਾਲੇ ਪਿੰਡ ਤੋਂ ਦੂਰ ਆ ਉਹ ਗਰੀਬਾਂ ਦੇ ਘਰਾਂ ਤੋਂ 10 ਕਿੱਲੇ ਦੂਰ ਹੈ। ਹੋਰ ਜੀ ਹਾਂਜੀ ਨਵਦੀਪ ਜੀ ਕੀ ਮਤਲਬ ਇਹ ਗੱਲ ਜਿਹੜਾ ਇੱਕ ਤੁਹਾਡੇ ਪਿੰਡੋਂ ਇੱਕ ਵੀਡੀਓ ਵਾਇਰਲ ਹੁੰਦੀ ਆ ਰੂਬੀ ਗਿੱਲ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਮੌਜੂਦਾ ਸਰਕਾਰ ਆ ਜਿਹੜਾ ਧੱਕਾ ਕਰ ਰਹੀ ਹੈ? ਜੀ ਸਰ ਮਸਲਾ ਕੁਝ ਹੋਰ ਹੈ ਔਰ ਸਾਡੇ ਵਿਰੋਧੀਆਂ ਦੇ ਵੱਲੋਂ ਯਾਨੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਵਿਰੋਧੀਆਂ ਦੇ ਵੱਲੋਂ ਇਸ ਮਸਲੇ ਨੂੰ ਸਿਰਫ ਉਲਝਾਇਆ ਜਾ ਰਿਹਾ ਹੈ। ਇਸ ਮਸਲੇ ਨੂੰ ਇੱਕ ਜਿਵੇਂ ਕਹਿ ਸਕਦੇ ਆਪਾਂ ਕਿ ਗੁੰਮਰਾਹ ਕੁਨ ਰਾਜਨੀਤੀ ਕੀਤੀ ਜਾ ਰਹੀ ਹੈ, ਲੋਕਾਂ ਦਾ ਮਾਈਂਡ ਸੈੱਟ ਕਿਸੇ ਹੋਰ ਪਾਸੇ ਕੀਤਾ ਜਾ ਰਿਹਾ। ਇਹ ਸਿਆਸੀ ਜ਼ਮੀਨ ਤਲਾਸ਼ਣ ਦੀਆਂ ਸਾਜ਼ਿਸ਼ਾਂ ਨੇ, ਹੋਰ ਕੁਝ ਵੀ ਨਹੀਂ। ਮਸਲਾ ਐਮਐਲਏ ਜਗਦੀਪ ਕੰਬੋਜ ਗੋਲਡੀ ਔਰ ਜਿੱਦਾਂ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਖੁਲਾਸੇ ਕਰਦੀ ਹੈ ਦਿਨੋ ਦਿਨ, ਇਹ ਵੱਡਾ ਘਪਲਾ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਜਿੰਦਾ ਅਸੀਂ ਆਉਣ ਵਾਲੇ ਦਿਨਾਂ 'ਚ ਪੀਸੀ ਕਰਕੇ ਖੁਲਾਸਾ ਕਰਾਂਗੇ, ਸ਼ਾਇਦ ਐਮਐਲਏ ਸਾਹਿਬ ਆਪ ਕਰਨ ਜਾਂ ਅਸੀਂ ਕਰਾਂਗੇ। ਸੋ ਵੱਡਾ ਘਪਲਾ ਫੜਨ ਦੀ ਕੋਸ਼ਿਸ਼ ਹੈ ਔਰ ਜਦੋਂ ਇਹਨਾਂ ਨੂੰ ਉਹ ਘਬਰਾਹਟ ਦੇ ਵਿੱਚ ਆ ਗਏ ਨੇ, ਇਹ ਡਹਿਲ ਗਏ ਨੇ, ਇਹ ਡਰ ਗਏ ਨੇ ਕਿ ਸਾਡੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਨ ਜਾ ਰਹੀ ਆ। ਸੋ ਇਹ ਲੋਕਾਂ ਨੂੰ ਹੁਣ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ ਮਕਾਨਾਂ ਦਾ ਮੁੱਦਾ ਬਣਾ ਕੇ। ਸੋ ਇਹ ਐਸਾ ਮੁੱਦਾ ਹੀ ਹੈ ਨਹੀਂ, ਗੋਲਡੀ ਨੂੰ ਮਾਣ ਦਿੱਤਾ ਹੈ, ਆਮ ਆਦਮੀ ਪਾਰਟੀ ਨੂੰ ਮਾਣ ਦਿੱਤਾ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਾਂ ਜਗਦੀਪ ਕੌਰ ਗੋਲਡੀ ਦੀ ਜਾਂ ਸਾਡੀ ਕਿਸੇ ਦੀ ਵੀ ਕੋਈ ਐਸੀ ਮਨਸ਼ਾ ਹੈ ਨਹੀਂ ਕਿ ਅਸੀਂ ਆਪਣੇ ਗਰੀਬ ਭੈਣਾਂ ਭਰਾਵਾਂ ਤੇ ਸਾਡੇ ਪਿੰਡ ਦੇ ਬਛਿੰਦਿਆਂ ਤੇ ਅਸੀਂ ਕੋਈ ਇਦਾਂ ਦਾ ਕਹਿਰ ਕਰੀਏ। ਸੋ ਐਸਾ ਕੁਝ ਨਹੀਂ ਹੋਏਗਾ ਜੀ। ਕੱਲ ਉਹਨਾਂ ਨੇ ਵੀਡੀਓ ਵਿੱਚ ਇਹ ਗੱਲ ਕਹੀ ਆ, ਕਹਿੰਦੇ ਵੀ ਉਹ ਜਿਹੜੇ ਨਾਲ ਛੱਪੜ ਦੇ ਜਿਹੜੇ ਘਰ ਵਾਸਤੇ ਹੈਗੇ ਉਹਨਾਂ ਦੀ ਵੀ ਮਿਹਨਤੀ ਕੀਤੀ ਗਈ ਹੈ? ਜੀ ਸਰ ਮਿਹਨਤੀ ਬਿਲਕੁਲ ਕੀਤੀ ਗਈ ਹੈ, ਮਿਹਨਤੀ ਕੀਤੀ ਗਈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਸਾਰੇ ਪਿੰਡ ਦੇ ਸਾਹਮਣੇ ਹੋਈ ਹੈ। ਸੋ ਤੁਹਾਨੂੰ ਉਹੀ ਤਾਂ ਕਹਿ ਰਿਹਾ, ਮਿਹਨਤੀ ਕੀਤੀ ਗਈ ਹੈ ਔਰ ਹੋ ਸਕਦਾ ਹੈ ਮਤਲਬ ਇਹ ਮਤਲਬ ਸ਼ਾਇਦ ਮੀਡੀਆ ਦੇ ਸਾਹਮਣੇ ਨਾ ਆਉਂਦੀ ਜੇਕਰ ਰੂਬੀ ਗਿੱਲ ਇਸ ਗੱਲ ਨੂੰ ਨਾ ਚੱਕਦਾ। ਉਹ ਇਹ ਸਿਰਫ ਲੋਕਾਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕਾਂ ਦੇ ਮੋਢੇ ਤਰ੍ਹਾਂ। ਜਿਹੜੀ ਮਿਹਨਤੀ ਕੀਤੀ ਗਈ ਹੈ ਇਹਦੀ ਮਨਸ਼ਾ ਕੀ ਹੈ? ਇਹਦੀ ਮਨਸ਼ਾ ਜੀ ਸਰਕਾਰ ਦਾ ਫੈਸਲਾ ਹੈ, ਸਰਕਾਰਾਂ ਸਰਕਾਰ ਜਿਹੜਾ ਟੋਟਲੀ ਸ਼ਾਮਲਾਟਾਂ ਦਾ ਜਾਂ ਸਾਰਾ ਰਕਬੇ ਦੀ ਜਿਹੜੀ ਮਿਹਨਤੀ ਕਰਨਾ ਚਾਹੁੰਦੀ ਹੈ ਉਹ ਰਿਕਾਰਡ ਆਪਦੇ ਕੋਲ ਲਿਜਾਣਾ ਚਾਹੁੰਦੀ ਵੀ ਕੀ ਕਿੰਨਾ ਹੈ, ਕਿੰਨਾ ਰਿਕਾਰਡ ਲੋਕਾਂ ਦੇ ਕੋਲ ਵਰਤਿਆ ਜਾ ਚੁੱਕਿਆ ਔਰ ਕਿੰਨਾ ਜਿਹੜਾ ਸਾਡੇ ਕੋਲ ਖਾਲੀ ਪਿਆ, ਤਾਂ ਕਿ ਅਸੀਂ ਉਹਨੂੰ ਕਿਸੇ ਚੰਗੇ ਤਰੀਕੇ ਦੇ ਨਾਲ ਇਨਵੈਸਟ ਕਰ ਸਕੀਏ, ਉਹਦੇ 'ਤੇ ਕੋਈ ਚੰਗਾ ਕੁਝ ਅਸੀਂ ਕੁਝ ਲਿਆ ਸਕੀਏ। ਜੇ ਮੰਨ ਲਓ ਇਹ ਇਦਾਂ ਦੀ ਕੋਈ ਮਿਹਨਤੀ ਕਰਨੀ ਸੀ ਪਰ ਪਹਿਲਾਂ ਖਾਲੀ ਜ਼ਮੀਨ ਪਈ ਹੈ ਤੁਹਾਡੀ, ਉੱਥੋਂ ਕਿਉਂ ਨਹੀਂ ਸ਼ੁਰੂ ਹੋਈ? ਜ਼ਰੂਰੀ ਹੈ ਸਰ ਖਾਲੀ ਜ਼ਮੀਨ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ? ਖਾਲੀ ਜ਼ਮੀਨ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ? ਖਾਲੀ ਜ਼ਮੀਨਾਂ ਤੇ ਵੀ ਸਾਰਾ ਕੁਝ ਹੋਇਆ ਔਰ ਇੱਕ ਇੱਥੇ ਸਾਡਾ ਵੱਡਾ ਪੱਥਰ ਹੈ ਜਿਹਦੇ ਤੋਂ ਸਾਰੀ ਪਹਿਚਾਣ ਆਉਂਦੀ ਹੈ। ਦੂਜੀ ਗੱਲ ਇੱਕ ਹੋਰ ਚੀਜ਼ ਹੈ ਜੀ, ਸਰਕਾਰ
हो सकता सरकार जी सरकार की पॉलिसी चल रही कि सरकार इन्हों मालकी हक देने की तैयारी कर रही है। मेरा नाम नवदीप कंधवाली है जी और मैं डिस्ट्रिक्ट तो यूथ विंग का वाइस प्रेजिडेंट हाँ जी आम आदमी पार्टी। मेरा नाम जी गुरप्रीत संधु स्पोक्समैन हलका जलालाबाद तो हाँ। और इस मुद्दे नूं भटका के लोकां दे गरीबां दे मोढ़ां ते रख के बई इह तुहाडे घर ढहणी है जगदीप कंबोज गोल्डी तुहाडे घर ढवारिया है बिलकुल सरासर गलत आ। अपना राजनीति में आधार गवा चुके ने और राजनीति रोटियां सेकण वास्ते गरीबां दे मोढ़ियां ते रख के यह चला रहे हैं और असीं गरीबां नूं विश्वास दिवाने आम आदमी पार्टी और जगदीप कंबोज गोल्डी जी किसी का भी कोई घर नहीं ढठेगा यह सिर्फ एक गुमराह कुन प्रचार किया जा रहा। सहमत कल एक प्रशासन आया मिनती करके लगे छप्पन छप्पन बारे दसो जी जे तो रजिस्ट्री हुई सच है जे नहीं हुई तो फिर झूठ है फिर क्यों जेदे कोले रजिस्ट्री नो टाए जानगे नहीं जी ट्रेन टाए नहीं साडी थाने ती सही तुसी सत श्री अकाल जी जिन्ने भी तुसी सोशल मीडिया दे और जिन्ने भी चैनल सानू अज कवर कर रहे ने सारयां नू पहला तां प्यार भरी सत श्री अकाल सारयां दे दर्शकां नू देखण वालयां नू प्यार भरी सत श्री अकाल। मैं नवदीप कंधवालिया जी और डिस्ट्रिक्ट यूथ वाइस प्रेजिडेंट आम आदमी पार्टी फाजिलका। सो सर मैं डिस्ट्रिक्ट का प्रेजिडेंट होने तो पहला कंधवाला हाजर खां का बछिंदा कंधवाला हाजर खां का वोटर कंधवाला हाजर खां का बच्चा क्योंकि अस इतों का इतने रहने इतों का पानी पीने इतों की रोटी खाने इतों का हवा का जरा आनंद माणते हैं। सो बेनती जी प्रेस कॉन्फ्रेंस का साडा मुद्दा है जी वो कल की वायरल हुई वीडियो है जो साड़ी आम आदमी पार्टी की विरोधी धिर वालों एक मुद्दा जो उछालन वाला नहीं सी एक जैनुअन मुद्दा सी पार्टी आम आदमी पार्टी की सरकार सरदार भगवंत सिंह मान साडे माणयोग मुख्यमंत्री साहब की सरकार साडे माणयोग जगदीप कंबोज गोल्डी MLA विधायक जलालाबाद उन्हां दी अगवाई दे विच जिहड़ी शामलाट जमीना ने उन्हां दी मिनती दा जिहड़ा प्रोसैस चल रहा है उस शामलाट जमीना नूं मिल के और सरकार पॉलिसी बना रही है कि असीं गरीबां नूं जिहड़ी आम आवाम है जिहड़ी जिन्हां दे कोले अपने घर नहीं ला लो उन्हां नूं असीं घर दे सकीए प्लाट दे सकीए जां जिहड़े शामलाट जमीन दे विच बैठे ने उन्हां नूं असीं उन्हां नूं जिहड़ा मालकी दा हक दे सकीए। सो इस संबंध दे विच जिहड़ी साडे काला पत्थर लग्गा इत्थे जिहड़ा मेन हुंदा जिहदे तों मिनती होणी हुंदी है सो उत्थों मिनती स्टार्ट कीती गई सी और साडी आम आदमी पार्टी दे विरोधी धिरां ने इस मसले नूं उठाया सरकार विरोधी धिरां ने इस मसले नूं उठाया और उन्हां ने नाल जिहड़ी पिंड दी आम पब्लिक है गरीब पब्लिक मजदूर पब्लिक है उन्होंने नाल लैके तो यह कहना शुरू कर दिता कि तुहाडे घर ढाउण दे लई बलडोजर इत्थे आ रहे हैं। हालांकि कल तो लैके अज तक 12 तो 14 घंटिया का समा लंघ चुका कोई ना आएगा ना आया सी असीं यह विश्वास दवाने साडी पहला तो पब्लिक नूं पिंड दी आम आवाम नूं कि कोई ऐसा काम नहीं होने वाला सगों सरकार तुहाडा कोई फायदा करन दी योजना बना रही है तुसीं साडे ते ट्रस्ट करो विश्वास करो सरकार ते विश्वास करो तुहाडा फायदा होण जा रहा है कोई भी तुहाडा नुकसान नहीं हो जा रहा इस चीज़ नूं भरोसा साडे ते रखो साडी सरकार ते भरोसा रखो तुहाडी अपनी सरकार ते भरोसा रखो। और दूसरी गल एक होर छोटी जी गल कह के मैं माइक किसे वीर नूं देंगा कि विरोधियों दीआं गल्लां दे विच ना आओ तुहाडे मोढ़े ते रख के चलाउणा चाहुंदे ने तुसीं कृपा करके अपना मोढ़ा ना दिओ सरकार ते विश्वास रखो सरदार भगवंत सिंह मान जी लोक नेता ने और उन्होंने साडे माणयोग MLA साहब भी लोक नेता ने लोगों के हक के फैसले हो रहे ने वड्डे वड्डे अफसर IPS अफसर DC साहबान कदे पिंडां दे विच नहीं सी आए हुण आउणे शुरू हो गए अजे देखो सरकार बड़े वधिया कम्मां नूं करेगी और इस तरह दीआं इह जिहड़ियां विरोधी धिरां इस तरह के कम करदीआं ने कुछ जिहियां हरकतां गुमराह कुन राजनीतियां सो कृपा करके ऐसियां जिहड़ियां गुमराह कुन राजनीतियां ना कीतियां जाण जी बहुत बहुत धन्यवाद।
ਸਤਿ ਸ੍ਰੀ ਅਕਾਲ ਜੀ ਸਾਰੇ ਮੀਡੀਆ ਨੂੰ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਮੈਂ ਕੁਲਦੀਪ ਸਿੰਘ ਜੀ ਪਿੰਡ ਕੰਧਵਾਲਾ ਹਾਜ਼ਰਖਾਂ ਦਾ ਵਾਸੀ ਹਾਂ ਜੀ। ਜਿਵੇਂ ਕਿ ਕੱਲ੍ਹ ਵਿਰੋਧੀਆਂ ਵੱਲੋਂ ਕੋਈ ਵੀਡੀਓ ਸੋਸ਼ਲ ਮੀਡੀਆ 'ਤੇ ਪਾਈਆਂ ਗਈਆਂ ਹਨ, ਉਹਨਾਂ ਦਾ ਮਕਸਦ ਇੱਕੋ ਹੀ ਸੀ ਵੀ ਗਰੀਬ ਲੋਕਾਂ ਨੂੰ ਮਗਰ ਲਾਉਣਾ ਜਾਂ ਗਰੀਬ ਲੋਕਾਂ ਨੂੰ ਪਰੇਸ਼ਾਨ ਕਰਨਾ। ਵੱਧ ਤੋਂ ਵੱਧ ਸਾਡੀ ਜਿਹੜੀ ਇੱਥੇ ਨਿਸ਼ਾਨਦੇਹੀ ਹੋਈ ਆ, ਇਹਦਾ ਨਿਸ਼ਾਨਦੇਹੀ ਕਰਵਾਉਣ ਦਾ ਪੰਜਾਬ ਸਰਕਾਰ ਦਾ ਇੱਕੋ ਹੀ ਮਕਸਦ ਸੀ ਵੀ ਜਿਹੜੇ ਗਰੀਬ ਘਰਾਂ ਕੋਲ ਘਰ ਆਪਦੇ ਨਹੀਂ ਹੈਗੇ ਗੇ, ਤਾਂ ਕਿ ਆਉਣ ਵਾਲੀਆਂ ਵੀ ਕੋਈ ਸਰਕਾਰਾਂ ਉਹਨਾਂ ਨੂੰ ਤੰਗ ਨਾ ਕਰ ਸਕਣ, ਇਹਨਾਂ ਦੀ ਨਿਸ਼ਾਨਦੇਹੀ ਕਰਕੇ ਸਾਰਾ ਰਿਕਾਰਡ ਲੈ ਕੇ ਜਿੰਨੇ ਵੀ ਘਰ ਇੱਥੇ ਬੈਠੇ ਆ ਸਾਰਿਆਂ ਨੂੰ ਪੱਕੀ ਰਜਿਸਟਰੀ ਦਿੱਤੀ ਜਾ ਸਕੇ, ਕਿਉਂਕਿ ਜਿਨ੍ਹਾਂ ਦੇ ਘਰ ਨਹੀਂ ਹੈਗੇ ਉਹਨਾਂ ਦੇ ਪੱਕੇ ਘਰ ਦਿੱਤੇ ਜਾ ਸਕਣ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸੰਧੂ ਸਪੋਕਸਮੈਨ ਹਲਕਾ ਜਲਾਲਾਬਾਦ। ਆਹ ਕੱਲ੍ਹ ਦੀ ਜਿਹੜੀ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਇੱਕ ਗੁੰਮਰਾਹਪੂਰਨ ਪ੍ਰਚਾਰ ਕੀਤਾ ਜਾ ਰਿਹਾ ਵੀ ਕੰਧਵਾਲੇ ਵਿੱਚ ਜਗਦੀਪ ਕੰਬੋਜ ਗੋਇਡੀ, ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਜੀ ਗਰੀਬ ਲੋਕਾਂ ਦੇ ਘਰ ਢਵਾ ਰਹੇ ਨੇ। ਇਹ ਬਿਲਕੁਲ ਸਰਾਸਰ ਗਲਤ ਆ। ਇਹ ਉਹ ਲੋਕ ਪ੍ਰਚਾਰ ਕਰ ਰਹੇ ਨੇ ਵੀ ਜਿਨ੍ਹਾਂ ਨੇ ਆਪਦਾ ਸਿਆਸੀ ਕੈਰੀਅਰ ਅੱਜ ਤੋਂ ਖਤਮ ਸਮਝਿਆ ਹੈ, ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਗੋਇਡੀ ਕੰਬੋਜ ਤੋਂ ਇੱਕ ਰਾਜਨੀਤੀ ਸਿੱਖ ਕੇ ਅੱਜ ਥੋੜ੍ਹੀ ਜਿਹੀ ਆਪਦੀ ਪਛਾਣ ਬਣਾਈਏ। ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਭੁੱਲਣਾ ਨਹੀਂ ਚਾਹੀਦਾ ਉਹਦਾ ਮਾੜਾ ਟਾਈਮ, ਜਿਹੜੇ ਗੁਰੂ ਤੋਂ ਤੁਸੀਂ ਕੁਝ ਸਿੱਖੇ ਹੋਵੋ ਉਸ ਦੀ ਸ਼ਾਨ ਦੇ ਖਿਲਾਫ ਇੰਨਾ ਬੋਲਣਾ ਬਹੁਤ ਹੀ ਮਾੜੀ ਗੱਲ ਹੈ। ਤੇ ਮੈਂ ਉਹਨਾਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਅਸੀਂ ਕਦੀ ਵੀ ਕਿਸੇ ਗਰੀਬ ਦਾ ਘਰ ਨਹੀਂ ਢੱਠਣ ਦੇਵਾਂਗੇ, ਨਾ ਹੀ ਢੱਠਣਾ। ਇਹ ਇੱਕ ਸਰਕਾਰ ਦਾ ਪ੍ਰੋਸੈਸ ਸੀਗਾ ਬਈ ਇਸ ਚੀਜ਼ ਦੀ ਮਿਹਨਤੀ ਕਰਕੇ ਔਰ ਲੋਕਾਂ ਨੂੰ ਮਾਲਕੀ ਹੱਕ ਦੇਣਾ, ਅੰਕੜੇ ਇਕੱਠੇ ਕਰਨੇ। ਔਰ ਜਿਹੜੇ ਲੋਕ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਸੋਚ ਦੇ ਐਂਟੀ ਚੱਲਦੇ ਨੇ, ਉਹ ਲੋਕਾਂ ਦੇ ਗਰੀਬ ਲੋਕਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਹੇ ਨੇ। ਅਸੀਂ ਗਰੀਬਾਂ ਨੂੰ ਵਿਸ਼ਵਾਸ ਹੋਣਾ ਹੈ ਕਿ ਅਸੀਂ ਤੁਹਾਡੇ ਨਾਲ ਆ। ਮੈਂਬਰ ਵਾਰਡ ਨੰਬਰ 6 ਤੋਂ, ਅਸੀਂ ਮੈਂਬਰ ਪੰਚਾਇਤ, ਮੇਰੀ ਵਾਈਫ ਮੈਂਬਰ ਪੰਚਾਇਤ ਕੰਧਵਾਲੇ ਹਾਜ਼ਰਗਾ 6 ਨੰਬਰ ਵਾਰਡ ਤੋਂ। ਤੁਹਾਡੇ ਪਿੰਡ ਵਿੱਚ ਜੀ ਇੱਕ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਇਲਜ਼ਾਮ ਲਗਾਇਆ ਗਿਆ ਮੌਜੂਦਾ ਸਰਕਾਰ ਵੱਲੋਂ ਜਿਹੜੇ ਗਰੀਬਾਂ ਦੇ ਜਿਹੜੇ ਘਰ ਹੈਗੇ ਉਹ ਢਾਏ ਜਾ ਰਹੇ ਆ। ਵੇਖੋ ਜੀ, ਮੌਜੂਦਾ ਸਰਕਾਰ ਨਾਲ ਮੇਰਾ ਕੋਈ ਸੰਬੰਧ ਨਹੀਂ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ, ਪਰ ਮੈਂ ਇਹ ਗੱਲ ਨਾਲ ਸਰਕਾਰ ਨਾਲ ਸਹਿਮਤ ਹਾਂ। ਜੋ ਮਿਹਨਤੀ ਹੋਈ ਕਿਸੇ ਦੇ ਖਿਲਾਫ ਨਹੀਂ ਹੋਈ, ਸਰਕਾਰ ਆਪਦੇ ਅੰਕੜੇ ਇਕੱਠੇ ਕਰ ਰਹੀ ਹੈ ਵੀ ਕੋਈ ਮਾਲਕੀ ਹੱਕ ਦੇਣ ਦੀ ਕੋਈ ਪ੍ਰੋਸੈਸ ਹੈ ਸਰਕਾਰ ਦਾ, ਕਿਉਂਕਿ ਇਲੈਕਸ਼ਨ ਨੇੜੇ ਆ ਰਹੇ। ਮੈਂ ਕੋਈ ਸਰਕਾਰ ਦੇ ਵੱਲੋਂ ਗੱਲ ਨਹੀਂ ਕਰ ਰਿਹਾ, ਪਰ ਇਸ ਦਾ ਤਕਾਜ਼ਾ ਲਾਇਆ ਜਾ ਰਿਹਾ ਜਿਵੇਂ ਲੋਕ ਸਭਾ ਇਲੈਕਸ਼ਨ ਨੇੜੇ ਆ ਰਹੇ, ਕੋਈ ਗਰੀਬਾਂ ਨੂੰ ਖੁਸ਼ ਕਰਨ ਵਾਸਤੇ, ਛੋਟੇ ਪਰਿਵਾਰਾਂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਮਾਲਕੀ ਹੱਕ ਦਿੱਤੇ ਜਾ ਸਕਣ। ਕੋਈ ਇੱਦਾਂ ਦੀ ਸਾਨੂੰ ਤਾਂ ਗੱਲ ਲੱਗੀ ਨਹੀਂ, ਅਸੀਂ ਮੈਂਬਰ ਪੰਚਾਇਤ ਹਾਂ, ਕੋਈ ਜ਼ਿੰਮੇਵਾਰ ਬੰਦੇ ਸਾਰੇ, ਤੇ ਮੈਂ ਕੋਈ ਪਾਰਟੀ ਦੀ ਗੱਲ ਨਹੀਂ ਕਰ ਰਿਹਾ। ਪਰ ਗੱਲ ਕੋਈ ਸਾਨੂੰ ਇਤਰਾਜ਼ ਨਹੀਂ ਮਿਹਨਤੀ 'ਚ, ਮਿਹਨਤੀ ਹੋ ਜਾਣੀ ਚਾਹੀਦੀ। ਜੇ ਸਰਕਾਰੀ ਜ਼ਮੀਨ ਦੀ ਮਿਹਨਤੀ ਹੁੰਦੀ ਸਾਨੂੰ ਇਤਰਾਜ਼ ਕੀ ਹੈ? ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਉਹ ਕੱਲ੍ਹ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਦਾ ਕੋਈ ਆਪਦਾ ਨਿੱਜੀ ਕੋਈ ਉਹਨਾਂ ਦਾ ਹੈ? ਕੋਈ ਸਰਕਾਰ ਵੱਲੋਂ ਉਹਨਾਂ 'ਤੇ ਕੋਈ RTI ਪਾਈ ਗਈ ਹੈ, ਕੋਈ ਵਰਕਰਾਂ ਵੱਲੋਂ ਜਾਂ ਪਿੰਡ ਦੇ ਬਛਿੰਦਿਆਂ ਵੱਲੋਂ? ਉਹਦੇ ਵਿੱਚ ਬਹੁਤ ਵੱਡਾ ਜਿਹੜਾ ਘਪਲਾ ਹੈ ਉਹਨਾਂ ਦੇ ਸਰਪੰਚੀ ਦੇ ਦੌਰਾਨ ਹੋਇਆ, ਤੋ ਉਸ ਕਰਕੇ ਉਹ ਉਸ ਘਬਰਾਹਟ ਦੇ ਵਿੱਚ ਹੈ, ਉਹਨੂੰ ਮੁੱਦੇ ਨੂੰ ਹੋਰ ਪਾਸੇ ਲਿਜਾ ਰਹੇ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਹੀ ਵੀ ਜਿਹੜੀ ਮਿਹਨਤੀ ਦੇ ਕੋਈ ਗਲਤ ਗੱਲ ਨਾ ਕੀਤੀ ਜਾਵੇ। ਹਲਕਾ ਵਿਧਾਇਕ ਜਿਹੜਾ ਹੁੰਦਾ ਚੀਫ ਸੈਕਟਰੀ ਦੇ ਬਰਾਬਰ ਉਹਦਾ ਰੁਤਬਾ ਹੁੰਦਾ, ਜਿਹੜਾ ਹਲਕੇ ਦਾ ਵਿਧਾਇਕ ਹੈ ਜਦੋਂ ਵਿਧਾਇਕ ਬਣ ਜੇ ਫਿਰ ਉਹਨੂੰ ਵਿਧਾਇਕ ਮੰਨਣਾ ਚਾਹੀਦਾ। ਉਹਨੂੰ ਵੋਟਾਂ ਪਾਈਆਂ, ਸ਼੍ਰੋਮਣੀ ਅਕਾਲੀ ਦਲ ਦਾ ਮੈਂ ਜ਼ੋਨ ਚਾਰਜ ਰਿਹਾ, ਸੋ ਇਹਨਾਂ ਦੇ ਖਿਲਾਫ ਇਲੈਕਸ਼ਨ ਲੜੇ ਹਾਂ। ਪਰ ਸਾਨੂੰ ਇਹ ਮਿਹਨਤੀ 'ਤੇ ਕੋਈ ਇਤਰਾਜ਼ ਨਹੀਂ, ਨਾ ਕੋਈ ਸਾਨੂੰ ਕੋਈ ਘਬਰਾਹਟ ਹੈ ਕਿਸੇ ਗੱਲ ਦੀ। ਸਾਡੀ ਜ਼ਮੀਨ ਵੀ ਉੱਥੇ ਨੇੜੇ ਲੱਗਦੀ ਮਿਹਨਤੀ ਦੇ ਵਿੱਚ, ਮੇਰੀ ਵੀ ਇੱਕ ਕਰਮ ਜ਼ਮੀਨ ਆਉਂਦੀ ਹੈ। ਸੋ ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ ਮਿਹਨਤੀ 'ਤੇ, ਇਹ ਬਿਲਕੁਲ ਗੁੰਮਰਾਹਪੂਰਨ ਪ੍ਰਚਾਰ ਹੈ। ਅਸੀਂ ਐਜ ਏ ਪੰਚਾਇਤ ਮੈਂਬਰ ਇਹਦੇ ਹੱਕ 'ਚ ਹਾਂ, ਸੋ ਅਸੀਂ ਇਹਨੇ ਵੀ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾਵੇ। ਸੋ ਜਿਹਨੇ ਕੋਈ ਨਜਾਇਜ਼ ਹੈ ਉਹਨੂੰ ਬਖਸ਼ਿਆ ਨਾ ਜਾਵੇ। ਸੋ ਨਾਲ ਹੀ ਮੈਨੂੰ ਜਿਹੜੀ ਪਤਾ ਲੱਗੀ ਹੈ ਗੱਲ, ਜਿਹੜੀ ਸਰਕਾਰ ਤੋਂ ਸੂਤਰਾਂ ਤੋਂ ਪਤਾ ਲੱਗੀ ਗੱਲ ਵੀ ਸਰਕਾਰ ਗਰੀਬਾਂ ਨੂੰ ਮਾਲਕੀ ਹੱਕ ਦੇਊ, ਕਿਸੇ ਦੇ ਸਿਰ ਤੋਂ ਛੱਤ ਨਹੀਂ ਲਾ ਰਹੀ। ਸੋ ਇਹ ਗਲਤ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਨਾ ਆਓ, ਤੇ ਬੇਵਜ੍ਹਾ ਐਵੇਂ ਵਿਧਾਇਕ ਦੇ ਖਿਲਾਫ ਬੋਲਣਾ ਵੀ ਬਹੁਤ ਹੀ ਚੰਗੀ ਗੱਲ ਨਹੀਂ, ਕਿਉਂਕਿ ਜਦੋਂ ਆਮ ਬੰਦਾ ਆਮ ਹੀ ਜਦੋਂ ਵਿਧਾਇਕ ਬਣ ਜਾਂਦਾ ਚੀਫ ਸੈਕਟਰੀ ਦੇ ਲੈਵਲ ਦਾ ਉਹਦਾ ਉਹਦਾ ਹੁੰਦਾ, ਸਤਿਕਾਰ ਕਰਨਾ ਚਾਹੀਦਾ। ਸੋ ਇਹੀ ਬੇਨਤੀ ਹੈ। ਫਿਰ ਇਹ ਕਿਉਂ ਹੋਈ ਜੀ ਮਿੰਤੀ ਜਿਹੜੀ ਹੈ, ਕਿਉਂ ਕੀਤੀ ਗਈ ਫਿਰ ਤੁਹਾਡੇ ਜਿਹੜੇ ਪਿੰਡ ਦੀ ਹੋਰ ਸ਼ਾਮਲੇਟ ਜ਼ਮੀਨ ਉੱਥੇ ਕਿਉਂ ਨਹੀਂ ਮਿਲਦੀ? ਵੇਖੋ ਜੀ, ਇੱਥੇ ਵੱਡਾ ਪੱਥਰ ਆ ਪਾਕਿਸਤਾਨ ਵੇਲੇ ਦਾ, ਜਿਹੜੀ ਮਰੱਬੇਬੰਦੀ ਹੋਈ ਨਾ ਸਾਡੀ ਜ਼ਮੀਨ ਦੇ ਵਿੱਚ, ਵੱਡਾ ਪੱਥਰ ਹੈ ਕਮਾਲ ਵਾਲੇ ਤੋਂ, ਤੁਸੀਂ ਜਾਂਦੇ ਨਾ ਜਦੋਂ ਕੰਧ ਵਾਲੇ ਤੋਂ ਕਮਾਲ ਵਾਲੇ ਨਿਕਲਦੇ, ਉੱਥੇ ਕਾਲਾ ਪੱਥਰ ਆ ਵੱਡਾ ਪੱਥਰ। ਜਦੋਂ ਵੀ ਕੋਈ ਪਿੰਡ ਦੀ ਮਿਹਨਤੀ ਸ਼ੁਰੂ ਹੁੰਦੀ ਹੈ ਉਹ ਕਾਲੇ ਪੱਥਰ ਤੋਂ ਹੁੰਦੀ ਹੈ।
मेन तुसी जाके वेख लो काला पत्थर है, वड्डा पत्थर, पिंड दी जो भी मिनती शुरू होगी एक ही काला पत्थर है कंधले च जिहड़ा ओह भी साडी जमीन च उत्थे। उन्होंने ये भी कहा जे मान लो गरीबां दे घर ढह जांदे आ, मैं 100 किले दा मालिक आ, मैं आपदे जिहड़े मालकी जमीन विच वेखो वेखो जी वेखो जी डब वाले कलां श्रोमणी अकाली दल दी साडी सरकार सी लगभग 2016 दे विच उत्थे घर टट्ठे सी, मैनू नहीं लगता उत्थे किसी ने जमीन दित्ती होवे। सो ये फुकियां गल्लां, बिल्कुल कोई किसी नूं कोई दिंदा नहीं। जिहड़े बंदे पंचायत दे विच मिट्टी पा के 8-9 लाख रुपया पैसा ले सकते हैं, वह मरला पहली दे सकता, मैं कह दूं मैं दे दूं, यह तो फालतू गल्लां है। सो जां तां लिखती रूप च देण, लिखती रूप च देण सारयां नूं भी असीं देवांगे, चलो फिर असीं मान लांगे, असीं भी कहांगे बड़ा धन्नवाद इन्हां ने दित्ती। सो ना किसी नूं कोई देना ना किसी नूं लैना, फोकी वाह वाह हैगी है। सो असीं तां इह बेनती करांगे भी बेवजह किसी की भंडी प्रचार नहीं करी करनी चाहिए, सारे सत्कारयोग है। बाकी गोल्डी कंबोज के जिहड़े पिता है, सो उन्हां दा आपसी परिवारक कोई हो सकता मतभेद, आपां नूं उस गल च नहीं, जिवें उन्होंने कल कहा जी इस तरह बड़ियां उन्होंने वीडियो वायरल कीतियां, पर जिहड़ा गोल्डी कंबोज का पिता 1985 दे विच MLA इलैक्शन लड़िया जलालाबाद तो, बहुत थोड़ी वोट ते उह पिछे रह गया, बरनाले सरकार बनी 1985 च, अज ते नहीं जीवां राही उन्हां दा पिंड है, 20 किले पैली गवाई उन्होंने राजनीति च। सो ये गल्लां फालतू करनियां, जे इन्हां दी बैकग्राउंड वेख लईए, मैं हुण मैं कहना नहीं चाहुंदा सी गल, मैनूं हुण कहनी पै रही है, 1988 तों लै के 1998 तक इस परिवार दा रिकॉर्ड वेख लो, पंजाब पुलिस 1988 तों लै के 1998 तक इस परिवार दा रिकॉर्ड वेख ले, ते गोल्डी कमोज दा रिकॉर्ड वेख ले। जिहड़ा दोषी होवे फिर उहनूं सज़ा की चाहीदी है, उहनां तों तुसीं पुछिआ जो, तुसीं मीडिया उहनां तों पुछिआ जो वी 1988 तों लै के 1998 च तुहाडी पोजीशन की सी पंजाब पुलिस दे विच। पंजाब पुलिस दे विच सारे अपने जीआं दीआं फोटोआं लगियां होण 1998 तक, ते हुण मैं ज्यादा गल च नहीं जाना चाहुंदा। किहदी गल कर रहे हो तुसीं? मैं जिन्हां ने वीडियो वायरल कीती, जिहड़ी तुसीं वीडियो वायरल दा मैनूं पुछ रहे हो ना, मैनूं तुसीं जवाब पुछिआ वीडियो वायरल दा, मैं उहनां नूं जवाब दे रहा वीडियो वायरल करन वालिआं नूं, 1988 तों लै के 1998 तक तुसीं आपदा रिकॉर्ड जनतक करोगे, तुसीं की सी ते गोल्डी कमोज का परिवार की सी। हालांकि मैं कोई आम आदमी पार्टी का वर्कर नहीं, ना कोई लीडर है, मैं तो श्रोमणी अकाली दल नाल संबंधित है, पर सच जान के मैं गुरु का सिख हाँ, मैं तो सच जान सच्ची गल करन दिया, ये बिल्कुल सच है। 1988 तों लैके 1998 तक रिकॉर्ड वेख्या जाए इन्हों का भी। सो होर कोई गलबात दसो, ਤੁਹਾਡੇ ਪਿੰਡ ਵਿੱਚ ਕੱਲ ਇੱਕ ਮਿੰਤੀ ਕਰਨ ਵਾਸਤੇ ਸਰਕਾਰੀ ਅਧਿਕਾਰੀ ਆਏ ਸੀ, ਕੀ ਸੀਗਾ ਜੀ ਮੁੰਡਾ? ਰੌਲਾ ਛੱਪੜ ਦਾ, ਛੱਪੜ ਦੀ ਜਿਹੜਾ ਛੱਪੜ ਦਾ ਰੌਲਾ ਹੈਗਾ ਉਹਦੇ ਵਿੱਚ ਕੀ ਘਰ ਵੀ ਆਉਂਦੇ ਆ ਵਿੱਚ? ਹਾਂਜੀ ਹਾਂਜੀ, ਸਾਡੇ ਗਰੀਬਾਂ ਦੇ ਸਾਰੇ ਘਰ ਆਉਂਦੇ। ਫਿਰ ਜੀ ਕੱਲ ਕੀ ਕਹਿ ਕੇ ਗਏ ਤੁਹਾਨੂੰ ਅਧਿਕਾਰੀ? ਮਿੰਤੀ ਕਰਕੇ ਗਏ ਨੀ, ਕਹਿ ਕੇ ਕੀ ਗਏ? ਹਾਂਜੀ ਘਰ ਵਾਸਤੇ ਕਿਹਾ ਉਹਨਾਂ ਨੇ, ਅਸੀਂ ਢਾਉਣੇ ਢਾਉਣੇ ਢਾਉਣ ਵਾਸਤੇ ਕਿਹਾ ਜੀ, ਬਸ ਸਾਡੇ ਗਰੀਬ ਤੜਪਾ ਦਾ ਉੱਪਰ ਆਉਂਦੇ ਆ ਘਰ। ਕੀ ਮੰਗ ਪ੍ਰਸ਼ਾਸਨ ਕੋਲੋਂ, ਕੀ ਮੰਗ ਕਰਦੇ ਹੋ ਤੁਸੀਂ? ਅਸੀਂ ਤਾਂ ਮੇਰੇ ਝਾੜੂ ਵਾਲੇ ਦਾ, ਦੀਪ ਸਿੰਘ ਨੇ ਸਾਨੂੰ ਕਿਹਾ। ਹਾਂਜੀ, ਦੀਪ ਨੇ ਕਿਹਾ ਵੀ ਤੁਸੀਂ ਚਾਚੀ ਕਹਿਤਾ ਗੱਲ ਦੀ ਟੈਨਸ਼ਨ ਨਹੀਂ ਲੈਣੀ। ਕੀ ਕਿਹਾ ਤੁਹਾਨੂੰ ਦੀਪ ਨੇ? ਕਹਿੰਦੇ ਝਾੜੂ ਵਾਲੇ ਸਾਹਿਬ ਤੇ ਅਸੀਂ ਸਾਰੇ ਝਾੜੂ ਵਾਲੇ ਘਟਾਵਾਂਗੇ ਕਹਿੰਦੇ। ਨਹੀਂ ਨਹੀਂ, ਦੂਜੇ ਨੇ ਕਿਹਾ ਪੰਜੇ ਵਾਲੇ, ਇਹ ਨਹੀਂ ਕਹਿੰਦੇ। ਨਹੀਂ ਦੀਪ ਸਿੰਘ, ਦੀਪ ਕੌਣ, ਕਿੰਦੀ ਕਿੰਦੀ ਗੱਲ ਕਰ ਰਹੇ? ਝਾੜੂ ਵਾਲਾ, ਉਹ ਕੀ ਕਹਿੰਦੇ ਆ ਵੀ ਤੁਹਾਨੂੰ ਨਹੀਂ ਲਾਉਣਾ? ਜਦੋਂ ਤੁਹਾਡੇ ਘਰੇ ਪ੍ਰਸ਼ਾਸਨਿਕ ਅਧਿਕਾਰੀ ਆ ਗਏ, ਉਹ ਕਹਿੰਦੇ ਸੀ ਤੁਹਾਡੇ ਛੱਪੜ ਜਾ ਰਹੇ ਆ, ਫਿਰ ਉਹ ਕਿਵੇਂ ਰੋਕ ਸਕਦੇ ਆ? ਸਾਰੇ ਰੋਕੇ ਆ। ਹਾਂਜੀ ਹਾਂਜੀ, ਰੋਕੇ ਇਹਨਾਂ ਨੇ, ਵੀਰਾਂ ਨੇ, ਝਾੜੂ ਵਾਲੇ ਨੇ। ਅੱਛਾ, ਜੇ ਮਿੰਤੀ ਹੋ ਗਈ ਆ, ਜੇ ਘਰ ਢਹਿੰਦੇ ਤਾਂ ਮੈਂ 5-5 ਮਰਲੇ ਆਪਦੇ 100 ਕਿੱਲੇ ਜਗ੍ਹਾ, ਮੈਂ ਨਾ ਕੋਈ ਮਰਲਾ ਛੱਡ ਸਕਦਾ? ਸਾਰੇ ਹੱਲ ਕਰੂ ਤੂੰ ਕੁਛ ਨੀ ਆਉਂਦੇ।
ਚਿੰਡਾ ਤੀਕਰ ਦਾਖਲ ਕਰ ਆਏ ਜਵਾਕਰ ਨੂੰ ਕਿਸੇ ਨੇ ਪਿੰਡ ਰਹਿ ਨਹੀਂ ਮੋਢਾ ਦਿੱਤਾ ਕੁਛ ਨਹੀਂ ਦਿੰਦੇ ਗੇ ਨਹੀਂ ਤੁਹਾਡੇ ਪਿੰਡ ਵਿੱਚ ਕੱਲ ਜਿਹੜੇ ਢਾਉਣ ਆਏ ਦੂਸਰਾ ਮਿੰਤੀ ਕਰਨ ਆਏ ਸੀ ਉਹ ਕੀ ਸੀਗਾ ਤੁਹਾਨੂੰ ਪਤਾ ਕਿ ਕਰਦੇ ਭਰਾਵਾ ਜੀ ਸੜਕਾਂ ਮਰੇ ਢਾਉਂਦੇ ਆ ਬੰਦੇ ਸਿਰ ਤੇ ਨਹੀਂ ਮਸਾ ਜਗ੍ਹਾ ਬਣਾਈ ਅਸੀਂ ਕਿਹਨੇ ਸਾਰੇ ਪਿੰਡ ਨੂੰ ਪਤਾ ਨਿੱਕੇ ਨਿੱਕੇ ਜਵਾਕਾਂ ਨੂੰ ਕੀ ਦੇਣੇ ਜੀ ਸਾਡੇ ਮਕਾਨ ਹੀ ਢਾਉਂਦੇ ਤੇ ਅਸੀਂ ਕੀ ਸਾਨੂੰ ਦੇਣਗੇ ਉਹ ਕੌਣ ਢਾ ਰਿਹਾ ਮਕਾਨ ਤੇ ਜਿਹੜੇ ਪਿੰਡ ਦੇ ਹੈਗੇ ਮੰਤਰੀ ਸਾਨੂੰ ਤਾਂ ਝਾੜੂ ਵਾਲੇ ਕਰਦੇ ਸਾਡੇ ਵਾਸਤੇ ਤਾਂ ਨਹੀਂ ਸਰਕਾਰ ਤਾਂ ਇਸ ਟਾਈਮ ਝਾੜੂ ਦੀ ਆ ਨਾ ਝਾੜੂ ਤੋਂ ਬਗੈਰ ਤਾਂ ਕੋਈ ਟਾ ਹੀ ਨਹੀਂ ਸਕਦਾਗਾ ਆਮ ਆਦਮੀ ਪਾਰਟੀ ਦੀ ਨਾ ਨਾ ਇਹ ਨਹੀਂ ਬੋਲਦੇ ਸਾਨੂੰ ਵਿਚਾਰੇ ਦੂਜੇ ਚ ਕਾਂਗਰਸ ਵਾਲੇ ਢਾਉਂਦੇ ਆ ਕਾਂਗਰਸ ਦਾ ਸਰਕਾਰ ਹੀ ਨਹੀਂ ਝਾੜੂ ਵਾਲੇ ਢਾਉਂਦੇ ਆ ਕਰਦੇ ਆ ਨਾ ਵੀ ਬੰਦੇ ਨਹੀਂ ਅਗਲੇ ਢਾਉਂਦੇ ਕਿ ਮੁੰਡੇ ਪੜੇ ਆ ਕੋਈ ਉਹਨਾਂ ਨੂੰ ਨਹੀਂ ਲਵਾਉਂਦੇ ਕਿ 12 12 ਜਵਾਕ ਪੜੇ ਰੰਡੀਆਂ ਰੰਡੀਆਂ ਨਹੀਂ ਭਰਾਵਾ ਪਾਲੇ ਆ ਜਵਾਕ ਨਾ ਤਾਂ ਲੋਕਾਂ ਨੂੰ ਬੱਚਾ ਨਹੀਂ ਹਾਂਜੀ ਕੱਲ ਤੁਹਾਡੇ ਪਿੰਡ ਜਿਹੜੀ ਮਿੰਤੀ ਹੋਈ ਸੀ ਛੱਪੜ ਨੂੰ ਲੈ ਕੇ ਉਹ ਕੀ ਮੁੱਦਾ ਸੀਗਾ ਜੀ ਵੀਰੇ ਸਾਨੂੰ ਛੱਪੜ ਦਾ ਨਹੀਂ ਪਤਾ ਸਾਡੀਆਂ ਥਾਵਾਂ ਨਹੀਂ ਢਿੰਗੀਆਂ ਚਾਹੀਦੀਆਂ ਤੁਹਾਡੀ ਥਾਂ ਕਿੱਥੇ ਹੈਗੀ ਹੈ ਸਾਡੀ ਆ ਬੁੱਲੇ ਸ਼ਾਹ ਵਾਲੇ ਦੇ ਨਾਲ ਤੁਹਾਡੀ ਆਪਦੀ ਮਲਕੀਅਤ ਆ ਉਹ ਰਜਿਸਟਰੀ ਹੈਗੀ ਤੁਹਾਡੇ ਕੋਲ ਨਹੀਂ ਵੀਰੇ ਸਾਨੂੰ ਰਜਿਸਟਰੀਆਂ ਚਾਹੀਦੀਆਂ ਸਾਡੀ ਰਜਿਸਟਰੀ ਨਹੀਂ ਹੈਗੀ ਕੱਲ ਜਿਹੜੇ ਤੁਹਾਡੀ ਵੀ ਮਿੰਤੀ ਕਰਦੀ ਹੋ ਗਈ ਜੋ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਹਾਂਜੀ ਹੋਈ ਹੈ ਕੀ ਕਹਿ ਕੇ ਗਏ ਫਿਰ ਤੁਹਾਨੂੰ ਉਹ ਕਹਿ ਕੇ ਗਏ ਵੀ ਛੱਪੜ ਜਾਣਗੇ ਸਾਰੀਆਂ ਜਗ੍ਹਾ ਛੱਪੜ ਜਾਣਗੇ ਤਾਂ ਫਿਰ ਕੀ ਕਰਨਗੇ ਉਹ ਕਾਂਗਰਸ ਦਾ ਲੀਡਰ ਆਪਣੇ ਆਪ ਨੂੰ ਦੱਸ ਰਿਹਾ ਹੈਗਾ ਜ਼ਿਲ੍ਹਾ ਪ੍ਰਧਾਨ ਵੀ ਹੈ ਸ਼ਾਇਦ ਉਹਨੇ ਇੱਕ ਵੀਡੀਓ ਵਾਇਰਲ ਕੀਤੀ ਸੀ ਵੀ ਮੈਂ 100 ਕਿੱਲੇ ਦਾ ਮਾਲਕ ਹਾਂ ਤੇ ਜੇ ਇਹਨਾਂ ਦੇ ਘਰ ਢਹਿੰਦੇ ਤਾਂ ਮੈਂ ਆਪਦੇ ਪੱਲੇ ਉਹਨਾਂ ਨੂੰ ਜਗ੍ਹਾ ਦੇਵਾਂ ਕਿ ਸੱਚ ਹੈ ਕੋਈ ਨਹੀਂ ਦਿੰਦਾ ਕੋਈ ਨਹੀਂ ਦਿੰਦਾ ਵੀਰੇ ਸਾਨੂੰ ਪਹਿਲੇ ਇਹਨੇ ਵੋਟਾਂ ਲਈਆਂ ਸਾਡੇ ਤੋਂ ਵੀ 5 ਮਰਲੇ ਅਸੀਂ ਜਗ੍ਹਾ ਦੇਵਾਂਗੇ ਸਾਨੂੰ ਕੋਈ ਜਗ੍ਹਾ ਨਹੀਂ ਦਿੰਦਾ ਸਾਨੂੰ ਤਾਂ ਉਹੀ ਚਾਹੀਦੀਆਂ ਜਗ੍ਹਾ ਕਿੰਨੇ ਕਿਹਾ ਸੀ ਤੁਹਾਨੂੰ ਜਗ੍ਹਾ ਦੇਵਾਂਗੇ ਉਹਨੇ ਰੂਬੀ ਨੇ ਆਖਿਆ ਸੀ ਵੀ ਸਾਨੂੰ ਉਹੀ ਚਾਹੀਦੀਆਂ ਜਿਹਦੇ 'ਚ ਅਸੀਂ ਬੈਠੇ ਹਾਂ ਸਾਨੂੰ ਤਾਂ ਉਹਦੀ ਰਜਿਸਟਰੀ ਚਾਹੀਦੀ ਹੈਗੀ ਵੀ ਸਾਨੂੰ ਰਜਿਸਟਰੀ ਦਿਓ ਭਰਾਵਾ ਸਾਨੂੰ ਅਸੀਂ ਗਰੀਬ ਬੰਦੇ ਹੈਗੇ ਦਿਹਾੜੀ ਕਰਕੇ ਖਾਣ ਵਾਲੇ ਬੰਦੇ ਹੈਗੇ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਫਿਰ ਅਸੀਂ ਇਹ ਹੀ ਮੰਗ ਕਰਦੇ ਵੀ ਸਾਡੀ ਉਹੀ ਜਗ੍ਹਾ ਚਾਹੀਦੀ ਹੈਗੀ ਤੇ ਜਿਹੜੀ ਜਗ੍ਹਾ ਸਾਨੂੰ ਅਸੀਂ ਜਿੱਚ ਬੈਠੇ ਹੈਗੇ ਆ ਸਾਡੇ ਤੋਂ ਨਹੀਂ ਬਣਦੇ ਅਸੀਂ ਗਰੀਬ ਬੰਦੇ ਮੈਂਬਰ ਪੰਚਾਇਤ ਹੋਈ ਦੇਵੇ ਅਸੀਂ ਦਿਹਾੜੀਆਂ ਕਰਕੇ ਖਾਂਦੇ ਹੈਗੇ ਆ ਦਾਦੇ ਪਿਓ ਨੂੰ ਬੈਠਿਆ ਨੂੰ ਅਜੇ ਤੱਕ ਸਾਨੂੰ ਕਿਸੇ ਨੇ ਨਹੀਂ ਲਾਇਆ ਕਿਸੇ ਨੇ ਚਲੋ ਛੱਪੜ ਦੀ ਗੱਲ ਚੱਲਦੀ ਆਈ ਚਲੋ ਜੱਟਾਂ ਜੱਟਾਂ ਜੀ ਆਪ ਚ ਚੱਲਦੀ ਆਈ ਸਾਡੇ ਗਰੀਬਾਂ ਤੇ ਕਿਸੇ ਨੇ ਹੱਲਾ ਨਹੀਂ ਕੀਤਾ ਕੱਲ ਸਾਡੇ ਤੇ ਹੱਲਾ ਹੋਇਆ ਹੈਗਾ ਅਸੀਂ ਇਸ ਮੈਂਬਰ ਪੰਚਾਇਤ ਦੇ ਨਾਲ ਸਹਿਮਤ ਹੈਗੇ ਆ ਜੋ ਇਹ ਕਰ ਸਕਦੀ ਪਰ ਸਾਨੂੰ ਇਹੀ ਥਾਵਾਂ ਚਾਹੀਦੀਆਂ ਇੱਕ ਵਕਤ ਨਾ ਚਿੜੀਆ ਨਾ ਛੱਡਣਾ ਉਹ ਵੀ ਰੋਂਦੀ ਹੈ ਅਸੀਂ ਇਸ ਨੂੰ ਥਾਂ ਰੋਏ ਆ ਰਾਤ ਟੀਕੇ ਵੀ ਲਵਾਏ ਨਾ ਬਲੱਡ ਵੀ ਘਟਿਆ ਹੈ ਬਹੁਤ ਕੁਝ ਹੋਇਆ ਸਾਡੇ ਨਾਲ ਤੇ ਭਾਵੇਂ ਸਾਨੂੰ ਇਹੀ ਥਾਂ ਚਾਹੀਦੀ ਅਸੀਂ ਜਿੱਥੇ ਬੈਠੇ ਸਾਨੂੰ ਇੱਥੇ ਟਿਕਣਾ ਚਾਹੀਦਾ ਅਸੀਂ ਇਹਨਾਂ ਦੇ ਨਾਲ ਕਿਉਂ ਘਟਿਆ ਸਾਡੇ ਕੋਲ ਥਾਂ ਖੋਂਦੇ ਕੌਣ ਖੋਂਦਾ ਤੁਹਾਡੇ ਕੋਲ ਉੱਤੋਂ ਕਿਹੜੇ ਆਏ ਸੀ ਉਹੀ ਖੋਂਦੇ ਉੱਤੋਂ ਤਾਂ ਸਰਕਾਰ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਆ ਜੋ ਉਹਨਾਂ ਨਾਲ ਗੱਲਬਾਤ ਕੀਤੀ ਹੈ ਅਜਿਹਾ ਕੁਝ ਵੀ ਨਹੀਂ ਹੈ ਸਰਕਾਰ ਨਹੀਂ ਸਾਨੂੰ ਕੁਝ ਕਾਂਗਰਸ ਨਹੀਂ ਅੱਜ ਤਾਂ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਨਾ ਇਹ ਤੇ ਤਾਂ ਅਸੀਂ ਰਹਿਮਤ ਆ ਸਹਿਮਤ ਆ ਸਹਿਮਤ ਹੈਗੇ ਤੇ ਫਿਰ ਉਹ ਕਾਂਗਰਸ ਹਟਾ ਨਹੀਂ ਸਕਦੀ ਮਕਾਨ ਕਿਉਂਕਿ ਮੌਜੂਦਾ ਸਰਕਾਰ ਦਾ ਆਮ ਆਦਮੀ ਪਾਰਟੀ ਮੇਰੀ ਇੱਕ ਗੱਲ ਸੁਣੋ ਜੇ ਤੁਸੀਂ ਖੜੇ ਹੋ ਜੇ ਤੁਹਾਨੂੰ ਟੁੰਡ ਵੱਜਿਆ ਨਾ ਤੇ ਇਹਨੂੰ ਨਾਲ ਹੀ ਵੱਜੂਗਾ ਨਹੀਂ ਤੁਹਾਡੇ ਜਿਹੜੇ ਮਕਾਨ ਹੈਗੇ ਉਹ ਆਪਦੀ ਜਗ੍ਹਾ ਚ ਕਿ ਨਜਾਇਜ਼ ਛੱਪੜ ਦੀ ਜਗ੍ਹਾ ਚ ਉਹਨਾਂ ਦੀ ਰਿਸ਼ਤੀ ਕੋਣੀ ਹੈ ਬੜੇ ਸਾਡੇ ਮੇਰੇ ਘਰ ਨੂੰ ਅੱਜ 4 ਪੀੜੀਆਂ ਹੋ ਗਿਆ ਸਾਡੀ 5ਵੇਂ ਗਾਂ ਮੇਰੇ ਪੋਤਰੇ ਸੁੱਖ ਨਾਲ ਵਿਆਹੁਣ ਵਾਲੇ ਹੋ ਗਏ ਜਿਹੜੇ ਟਾਈਮਾਂ ਦੇ ਅਸੀਂ ਉਸ ਥਾਂ ਦੇ ਵਿੱਚ ਬੈਠੇ ਹਾਂ ਸਾਰੇ ਪਿੰਡ ਨੂੰ ਮਜ਼ਬੂਤ ਹੈ ਕਈ ਚਲ ਗਿਆ ਕਈ ਰਹਿ ਗਏ ਨਾ ਅਤੇ ਉਹਨਾਂ ਵੇਲਿਆਂ ਦੀ ਥਾਂ 'ਤੇ ਸਾਡੀ ਥਾਂ ਕਿਸੇ ਨੇ ਨਹੀਂ ਲਾਈ ਹੁਣ ਸਾਡੀ ਥਾਂ ਹਲਦੀ ਹੈ ਅਸੀਂ ਇਹਨਾਂ ਦੇ ਨਾਲ ਹੱਥ ਬੰਨ੍ਹ ਕੇ ਬੇਨਤੀ ਆ ਕਰਦੇ ਸਾਨੂੰ ਇਹ ਥਾਵਾਂ ਦਿਓ ਅਤੇ ਅਸੀਂ ਸਹਿਮਤ ਐਮ ਐਲ ਦੇ ਨਾਲ ਵੀ ਸਰਕਾਰ ਤਾਂ ਹੁਣ ਆਮ ਆਦਮੀ ਪਾਰਟੀ ਦੀ ਹੈ ਜੀ ਰੂਪੀ ਦਾ ਕਾਂਗਰਸ ਦਾ ਇੱਕ ਨੇਤਾ ਹੈਗਾ ਤੇ ਤੁਹਾਡੇ ਪਿੰਡ ਦਾ ਵਸਨੀਕ ਨੇਤਾ ਦਾ ਆ ਜੀ ਅੱਗੇ ਲਾ ਕੇ ਤੁਰਿਆ ਫਿਰਦਾ ਰਿਹਾ ਨਾ ਤੁਰਿਆ ਤਾਂ ਫਿਰਦਾ ਰਿਹਾ ਹੀ ਨਾ ਉਡਾਊ ਮੈਨੂੰ ਨਹੀਂ ਯਾਰ
मैं झाड़ू वाले नाल बिलकुल मेरिया पंद्रह वोटा कर दया ने मैं चलो ठीक है ठीक है ठीक है आप गल कर दे छप्पड़ की जेड़े छप्पड़ की गल मेहनती हुई है नजायज गल भी चकी थी जो गरीबा के भी घर आ रहे हाँ जी ना टाइम खाली वाटर पास वाली अलग अलग घर सारी उंज टोटल किन्नी पिंड दी सरपंच रहे तुहानू तां सारा ज्ञात होऊगा जी सानू तां 14 15 साल हो गए पिंड कंधवाला हाजर खां दी पंचायती जमीन की निशानदेही कराई जाए आ कापी है उस एप्लीकेशन की जिंदे विच सारे आम आदमी पार्टी वाले साइन कुलविंदर सिंह हरप्रीत सिंह सुखदेव सिंह बलविंदर सिंह मंगल खजान सिंह प्रभजीत फलाना प्रगट सिंह सारे इन्हों का कोड़मा है सारे यही लोग ने जिहड़े अज सियासत खेडदे आ इन्हों का मेन मकसद सीगा ये चाहते सीगे भी चलो मेरे ते कोई टारगेट करना या मेरे ते कोई गल करना जो इन्हें मिनती कराई तो 14 किले जगह जिंदी टोटल मिनती है 100 सारे लोगों के चाहे कोई गरीब बैठा अमीर बैठा 250-300 घर आ गया बाबा बुले शाह की मजार भी उस पंचायती जगह च आ गई इन्हों की हरकत इन्हों की वो देखो देखो 1947 चो आप आए जो कंट्री आजाद हुई उदो इतने बैठे लोग हाँ अपने को पिंडा च किसी को रजिस्ट्री नहीं होंगे हालांकि मेरी जगह रजिस्ट्री वाली जिंदे मैं बैठा मेरा कोई तालुकात नहीं गा मेन मंशा यह है भी लोगों ने वोटा इन्हों क्यों पाइया अज वो जुल्म कढ़ते पे आ धन्नवाद तो लोगों का की करना लोगों के घर से निशानियां लवाइया कल MLA साहब ने इन्हों जे भी आम आदमी पार्टी के वर्कर ने मेरे पिंड कंधवाला हाजर खां के हूँ झूठिया बयानबाजी हूँ चिट्ठी है 28/4/2022 की चिट्ठी है साड़ी तो सरकार फरवरी इलैक्शन हो गए 28/4/2022 अफसर किमें आ गए तो तुहाडी सरकार ही नहीं तो तुहाडे पल्ले की है जे अफसर मेरे आख्या आ गए ये कहें पे भी रूबी ने मिनती कराई है तो तुहाडी कदी सरकार है कहे MLA साहब अजे तुहाडे आखे अफसर नहीं लगते पर लगन क्यों मैं अफसर का धन्यवाद करता कि अफसर कदे भी नजायज काम नहीं करते सारे अफसर बड़े ईमानदार आ साडियां सरकारां च भी इत्थे काम करते रहे अफसर किसी एक बंदे नूं टारगेट नहीं कर सकता उन्होंने भी हाईकोर्ट च जवाब देना पैंदा है कानूनी प्रक्रिया हुंदी है पर कल MLA साहब ने सारा जोर ला के फोन करके सारा हमला इन्हां दे लोक कानूगो साहब नूं धमकाउण भी आए बड़ा कुछ किया पर असी पूरी जिहड़ी है निशानदेही सक्सैसफुल हुई निशानदेही की कापी भी मेरे को चाहिए तो तुहानूं निशानदेही की कापी भी भेज दूंगा कि उन्होंने सारा उन्दे विच कीता ते आ इन्हां दी दरखास्त की कापी है यही राजनीति है एक दोगली राजनीति खेड रहे अज गरीबां नूं गुमराह करके या बयान मेरे उल्ट दवाई दे की फर्क पैंदा सारे लोग पढ़े लिखे सारे सियाने है सारिया नूं पता आ जिहड़ा बयान दवाई आंदा उन्हां दा नाम तो सब तो पहलां दरखास्त दे उत्ते लिखिया रोकते कदों करो असि कोऑपरेट किया रोकते गुंडागर्दी करते इना कराई मेन निशानदेही का मतलब की निशानदेही उदों दिंदी आ जदों पिंड दे पानी दी कोई निकासी ना होवे हुण मैं चलो डाटा कढ़ा मैं तां सारे पंजाब च सारे लोग ही शामलाट च बैठे आ शहरां च वी लोग बैठे रजिस्ट्री नहीं हुंदी क्योंकि पिंडां च हुण जगह जिहड़ा उजड़ के आया विचारा जिहड़ा 50 सालां दा बह गया तां सरकारां ने चन्नी गवर्नमेंट ने भी अनाउंस कीता भगवंत मान जी ने भी कीता पर इह गल कोई नहीं गल इक पोलीटिकल सिस्टम है वी MLA दा इक मेरे नाल वैर आ पता नहीं कहदा वैर आ मैनूं अज तक समझ नहीं आई वी उहदा मेरे नाल टारगेट आ मैं तां इह तुहाडे मीडिया दे लई कहना चाहुंदा आ कि मैं तां काम करदा मुंडा ना मैं डरांगा ना मैं हटांगा ना मैं दबांगा MLA साहब नूं यह है भी जे मेरा तुहाडे नाल रौला
ਇਹ ਸਰਕਾਰਾਂ ਸਰਕਾਰਾਂ ਨਾ ਖੇਡੀਏ, ਇਹ ਅਫਸਰ ਅਫਸਰ ਨਾ ਖੇਡੀਏ, ਇਹ ਕੁਛ ਨਹੀਂ ਹੁੰਦਾ। ਜੇ ਤੁਸੀਂ ਕਹੋਗੇ ਵੀ ਮੇਰੇ ਘਰ 'ਤੇ ਜਾਂ ਕਿਸੇ ਗਰੀਬ ਦੇ ਘਰ 'ਤੇ ਆਂਚ ਆਊਗੀ ਤਾਂ ਸਾਨੂੰ ਸਾਨੂੰ ਉਦੋਂ ਉਦੋਂ ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਪਿੱਛੇ ਨਹੀਂ ਹਟਾਂਗੇ। ਸਾਰਾ ਪਿੰਡ ਤੁਸੀਂ ਵਿਰੋਧ 'ਚ ਕਰ ਲਿਆ, ਸਾਰਾ ਇਲਾਕਾ ਤੁਸੀਂ ਵਿਰੋਧ 'ਚ ਕਰ ਲਿਆ ਇਸ ਗੱਲ ਨਾਲ, ਪਰ ਮੇਰਾ ਸਿਰਫ ਤੁਹਾਨੂੰ ਇੱਕ ਸੁਨੇਹਾ ਹੈ ਵੀ ਜੇ ਤੁਹਾਡਾ ਮੇਰੇ ਨਾਲ ਰੌਲਾ ਹੈ ਤਾਂ ਤੁਸੀਂ ਮੇਰੇ ਨਾਲ ਲੜਾਈ ਸਿੱਧੀ ਲੜੋ, ਤੁਸੀਂ ਮੇਰੇ ਨਾਲ ਸਾਹਮਣੇ ਲੜਾਈ ਲੜੋ। ਮੈਨੂੰ ਮਰਦਾਂ ਦੇ ਕੰਮ ਤਾਂ ਉਹ ਹੁੰਦੇ ਆ ਨਾ ਵੀ ਠੀਕ ਹੈ, ਜੇ ਕਿਸੇ ਨਾਲ ਨਹੀਂ ਬਣਦੀ ਤਾਂ ਬਾਂਹ ਤੋਂ ਫੜ ਕੇ ਰੋਕ ਲਓ ਵੀ ਭਾਈ ਤੂੰ ਸਾਨੂੰ ਨਹੀਂ ਚੰਗਾ ਲੱਗਦਾ, ਤੇ ਰੋਕ ਲੈਣ। ਮੈਨੂੰ ਜੇ ਐਮਐਲਏ ਦਾ ਮੇਰੇ ਨਾਲ ਰੌਲਾ ਹੈ ਤਾਂ ਊਧਮ ਸਿੰਘ ਚੌਂਕ ਦੇ ਵਿੱਚ ਟਾਈਮ ਰੱਖ ਲੈਂਦੇ ਆਪਾਂ, ਇਕੱਲੇ ਇਕੱਲੇ ਘੁਲ ਕੇ ਵੇਖ ਲੈਂਦੇ ਹਾਂ ਦੋਵੇਂ, ਵੀ ਜੇ ਮੇਰਾ ਮੇਰੇ ਨਾਲ ਪਰਸਨਲੀ ਰੌਲਾ। ਪਰ ਲੋਕਾਂ ਨੂੰ ਵਿੱਚ ਕਿਉਂ ਲੜਾਈ ਦਾ? ਮੈਂ ਨਾ ਇਹਦੇ ਕਰਿੰਦਿਆਂ ਨਾਲ ਲੜਾਂ, ਨਾ ਇਹ ਮੇਰੇ ਕਿਸੇ ਸੱਜਣਾਂ ਦੇ ਨਾਲ ਨੁਕਸਾਨ ਕਰੇ, ਮੇਰੇ ਨਾਲ ਸਿੱਧਾ ਠੀਕ ਹੈ। ਰੌਲਾ ਇੱਕ ਰਾਜਨੀਤੀ ਦਾ ਪੋਲੀਟੀਕਲ ਰੌਲਾ ਵੀ ਮੈਂ ਉਹਦੀਆਂ ਜੋ ਵੀ ਉਹ ਲੁੱਟ ਕਸੁੱਟ ਕਰ ਰਿਹਾ ਉਹਦੇ ਖਿਲਾਫ਼ ਬੋਲ ਰਿਹਾ, ਜੋ ਵੀ ਉਹ ਚੋਰੀਆਂ ਕਰ ਰਿਹਾ। ਅੱਜ ਉਹਦਾ ਘਰ ਦੇਖ ਲਓ, ਠੀਕ ਹੈ, ਅੱਜ ਟਰੱਕ ਯੂਨੀਅਨ 'ਤੇ ਕਬਜ਼ਾ, 500-700 ਰੁਪਏ ਪਰਚੀਆਂ ਲੈਂਦੇ ਆ, ਇਹਨਾਂ ਦੇ ਕਰਿੰਦੇ ਟਰਾਲੀਆਂ ਘੇਰ ਘੇਰ ਕੇ ਰੇਤਾ ਦੀਆਂ 2-2, 4-4 ਹਜ਼ਾਰ ਰੁਪਇਆ ਲੈਂਦੇ ਪਏ, ਕਿਉਂਕਿ ਅਸੀਂ ਬੋਲਦੇ ਹਾਂ। ਵਿਕਾਸ ਚੌਧਰੀ ਪ੍ਰਧਾਨ ਸੀ ਨਗਰ ਕੌਂਸਲ ਜਲਾਲਾਬਾਦ ਦਾ, ਉਹਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਲਾਇਆ, ਅਸੀਂ ਉਹਦੇ ਹੱਕ 'ਚ ਗਏ, ਉਹਦੇ ਹੱਕ ਦੀ ਆਵਾਜ਼ ਬਣੇ, ਅਗਲੇ ਦਿਨ ਇਹਨਾਂ ਨੇ ਇਹ ਕਰਤਾ, ਫਿਰ ਕੀ ਹੋ ਗਿਆ, ਕੀ ਹੋ ਜੂਗਾ? ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ। ਮੈਨੂੰ ਕੋਈ ਟੈਂਚੀ ਪੈਗਾ ਜੇ 2 ਮਹੀਨੇ ਲਾਉਣੇ ਵੀ ਪੈਣਗੇ ਨਜਾਇਜ਼ ਪਰਚੇ 'ਚ, ਲਾਵਾਂਗੇ, ਕੀ ਫਰਕ ਪੈਂਦਾ? ਇਹ ਰਾਜਨੀਤੀ ਆ, ਇਹ ਮਰਦਾਂ ਦਾ ਖੇਡ ਆ, ਖੇਡਾਂਗੇ ਚੰਗੀ ਤਰ੍ਹਾਂ ਖੇਡਾਂਗੇ, ਪਿੱਛੇ ਨਹੀਂ ਹਟਾਂਗੇ। ਐਮਐਲਏ ਸਾਹਿਬ ਕੋਈ ਇਹ ਕੋਈ ਗੱਲ ਨਹੀਂ, ਅਸੀਂ ਤਾਂ ਦੇਖੋ ਰਾਜਨੀਤੀ ਦੇ ਵਿੱਚ ਸਾਰੀਆਂ ਚੀਜ਼ਾਂ ਚੱਲਦੀਆਂ। ਜੇ ਮੈਂ ਕੋਈ ਪਰਚੀਆਂ ਦੀ ਰਾਜਨੀਤੀ ਨਹੀਂ ਖੇਡੀ, ਮੈਨੂੰ ਇੰਨਾ ਕੋਈ ਪਤਾ ਹੈ ਵੀ ਰੂਬੀ ਗਿੱਲ ਦੀ ਜੇ ਅੱਜ ਤੱਕ ਕਿਸੇ ਨਾਲ ਨਹੀਂ ਬਣੀ ਤਾਂ ਮੈਂ ਸਿੱਧਾ ਉਹਨੂੰ ਮੰਗਾ ਰਿਹਾ ਵੀ ਮਿੱਤਰ ਆ ਜਾ ਮੈਦਾਨ 'ਚ, ਮੈਂ ਆਹ ਨਹੀਂ ਖੇਡਾਂ ਜੀਆਂ ਖੇਡੀਆਂ ਵੀ ਮੈਂ ਉਹਨੂੰ ਛੇੜ ਲਾਂ, ਮੈਂ ਇਹਨੂੰ ਛੇੜ ਲਾਂ, ਮੈਂ ਫਲਾਣਾ ਕਰ ਲਾਂ, ਤੇ ਜਿਹਦੇ ਨਾਲ ਮੇਰੀ ਨਹੀਂ ਬਣਦੀ ਮੇਰੇ ਨਾਲ ਸਿੱਧਾ ਵੱਜੇ ਆ। ਸਿਆਸਤਾਂ ਜੀਆਂ ਨਾ ਖੇਡੀਆਂ, ਸਿਆਸਤਾਂ ਸੁਸਤਾਂ ਸਾਨੂੰ ਜੱਟਾਂ ਨੂੰ ਨਹੀਂ ਆਉਂਦੀਆਂ, ਅਸੀਂ ਤਾਂ ਸਿੱਧੇ ਖੁੱਲੇ ਖੇਡਣ ਵਾਲੇ ਹਾਂ, ਜਿਹਨੇ ਸਾਡੇ ਨਾਲ ਖੇਡਣਾ ਸਿੱਧਾ ਮੈਦਾਨ 'ਚ ਆ ਕੇ ਖੇਡੇ। ਇੱਕ ਹੋਰ ਤੁਹਾਡੇ ਕੋਲ ਵੀਡੀਓ ਕੱਲ ਵੀਡੀਓ ਤੁਸੀਂ ਵਾਇਰਲ ਵੀਡੀਓ 'ਚ ਕਿਹਾ ਹੈਗਾ ਕਿ ਕਿਸੇ ਗਰੀਬ ਦੇ ਮਕਾਨ ਢਹਿ ਜਾਂਦੇ ਤਾਂ ਮੈਂ ਉਹਨੂੰ ਆਪਣੇ ਕੋਲੋਂ ਜ਼ਮੀਨ ਦੇਊਂਗਾ, ਤੇ ਉਹਨਾਂ ਨੇ ਇੱਕ ਤੁਹਾਡੇ ਤੇ ਐਲੀਗੇਸ਼ਨ ਲਗਾਇਆ ਜੇ ਮੰਨ ਲਓ ਤੁਹਾਡੇ ਕੋਲੇ ਆਪਦੇ ਕੋਲੇ 100 ਗੁੰਨਾ ਜ਼ਮੀਨ ਹੈ ਤਾਂ ਤੁਸੀਂ ਮੇਰੇ ਜਿਹੜੀ ਗਵਰਨਮੈਂਟ ਦੀ ਜ਼ਮੀਨ ਤੁਹਾਡੇ ਵਿੱਚ ਆ ਰਹੀ ਹੈ ਉਹਨੂੰ ਛੱਡਦੇ ਕਿਉਂ? ਮੈਂ ਛੱਡਣ ਲਈ ਤਿਆਰ ਹਾਂ, ਜਦੋਂ JCB ਬਲਡੋਜ਼ਰ ਆਊਗਾ, ਜੇ ਮੇਰਾ ਕੋਈ ਹਿੱਸਾ ਆਉਂਦਾ ਉਹ ਤਾਂ ਕਾਨੂੰਨ ਦੇਖੂਗਾ ਨਾ, ਆਉਂਦਾ ਤਾਂ ਐਮਐਲਏ ਦੇ ਕਹਿ ਤੇ ਇਹਦੇ ਕਰਿੰਦਿਆਂ ਕਹਿ ਜਾਂ ਕਿਸੇ ਦੇ ਕਹਿ ਤਾਂ ਨਹੀਂ ਆਉਣਾ, ਜੇ ਆਉਂਦਾ ਤਾਂ ਪਹਿਲਾਂ JCB ਮੇਰੇ ਲਓ ਫਿਰ ਦੂਜਿਆਂ ਦੇ ਲਓ, ਮੈਂ ਲੱਗਾ ਨਹੀਂ ਦਿੰਦਾ। ਔਰ ਦੂਜੀ ਗੱਲ ਮੈਂ ਕਹਿੰਦਾ ਕਿ ਕਿਸੇ ਵੀ ਗਰੀਬ ਦਾ ਘਰ ਢਾਊਗਾ, ਕਿਸੇ ਵੀ ਗਰੀਬ ਦਾ ਨੁਕਸਾਨ ਹੋਊਗਾ, ਭਾਵੇਂ 100 ਘਰ ਟਾਉਣਗੇ ਤਾਂ 100 ਘਰ ਨੂੰ ਮੈਂ ਆਪਦੀ ਜ਼ਮੀਨ ਦੇ ਵਿੱਚ ਜਗ੍ਹਾ ਦਊਂਗਾ, ਮੈਂ ਪਿੱਛੇ ਨਹੀਂ ਹਟੂੰਗਾ। ਪਰ ਇਹ ਨਜਾਇਜ਼ ਰਾਜਨੀਤੀ ਨਾ ਕਰਨ। ਇਹ ਜਿਹੜੇ ਐਲੀਗੇਸ਼ਨ ਲਾ ਰਹੇ ਉਹਨਾਂ ਦੀ ਆਪਦੀ ਕੋਠੀ ਤਾਂ ਸਿਲਾਈ ਸੈਂਟਰ 'ਚ ਬਣੀ ਹੈ, ਐਮਐਲਏ ਸਾਹਿਬ ਦੀ ਆਪਦੀ ਕੋਠੀ ਤਾਂ ਬੱਸ ਅੱਡੇ 'ਚ ਬਣੀ ਹੈ, ਅਸੀਂ ਵੀ ਰਿਕਾਰਡ ਕਢਾ ਲਾਂਗੇ, ਅਸੀਂ ਵੀ ਕੋਰਟ ਕੇਸ ਕਰਦੇ, ਫਿਰ ਇਹ ਕੀ ਹੈ? ਤੇ ਭਾਈ ਦੇ ਅਨੁਮਾਨ ਇੱਕੋ ਜਿਹੇ ਆ, ਭੱਜਣਾ ਤਾਂ ਭੱਜੀ ਜਾਓ, ਕੋਈ ਫਰਕ ਨਹੀਂ ਪੈਂਦਾ, ਲੜਾਂਗੇ ਕਾਨੂੰਨ ਨਾਲ ਲੜਾਈ। ਪਿੰਡ ਵਾਸੀਆਂ ਨੂੰ ਇਹ ਹੈ ਕਿ ਮੇਰੇ ਪਰਿਵਾਰ ਤੇ ਮੇਰੇ ਪਰਿਵਾਰ ਦੇ ਕਿਰਦਾਰ ਨੂੰ ਤੁਸੀਂ ਜਾਣਦੇ ਹੋ, ਨਾ ਜ਼ਿੰਦਗੀ 'ਚ ਮੇਰੇ 'ਤੇ ਕੋਈ ਇਹ ਇਲਜ਼ਾਮ ਲਾ ਸਕਦਾ ਮੈਂ ਕਿਸੇ ਦਾ ਪੈਸਾ ਖਾਧਾ, ਕਿਸੇ ਦੀ ਪੰਜੀ ਖਾਧੀ ਹੈ, ਬੋਲਣ ਵਾਲਿਆਂ ਬੋਲੀ ਜਾਣਾ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਤੇ ਜਿੱਥੇ ਮੈਂ ਯਾਰੀ ਨਿਭਾਈ ਹੈ ਉਹ ਸਿਰੇ ਤੱਕ ਲਾਈ ਹੈ, ਤੇ ਜਿੱਥੇ ਦੁਸ਼ਮਣੀ ਰੱਖੀ ਹੈ ਤੇ ਫਿਰ ਐਂਡ ਤਾਈ ਲਾਈ ਦੀ ਹੈ, ਫਿਰ ਵਿੱਚ ਵਿਚਾਲੇ ਨਹੀਂ ਛੱਡੀ ਦੀ। ਵਿੱਚ ਵਿਚਾਲੇ ਵਾਲਾ ਕੰਮ ਨਹੀਂ, ਪਿੰਡ ਵਾਲਿਆਂ ਦੇ ਨਾਲ ਆ, ਪਿੰਡ ਵਾਲਿਆਂ ਦਾ ਕੋਈ ਧੱਕਾ ਨਹੀਂ ਹੋਣ ਦਿੰਦਾ, ਜੱਟ ਦਾ ਪੁੱਤ ਆ, ਪਿੱਛੇ ਨਹੀਂ ਹਟੂੰਗਾ, ਜਿੱਥੇ ਕਹਿਣਗੇ ਉੱਥੇ ਲੋਕਾਂ ਦੀ ਲੜਾਈ ਲੜੂੰਗਾ। ਜੇ ਕਿਸੇ ਨਾਲ ਮੇਰਾ ਵੈਰ ਹੈ, ਕਿਸੇ ਪੋਲੀਟੀਸ਼ੀਅਨ ਦਾ, ਕਿਸੇ ਦਾ, ਫਿਰ ਸਿੱਧਾ ਆਓ, ਆਹ ਰਾਜਨੀਤੀ ਨਾ ਕਰੋ, ਕੋਈ ਗੱਲ ਨਹੀਂ। ਜੇ ਉਹ ਹੈ ਪਰਚਾ ਕਰਾਉਣਾ ਕਰਾ ਦਿਓ, ਤੁਸੀਂ ਸਰਕਾਰ 'ਚੋਂ ਐਮਐਲਏ ਅਫਸਰ ਆਖੇ ਲੱਗਦੇ ਹੋਣੇ ਆ, ਕੋਈ ਗੱਲ ਨਹੀਂ ਕਰਾ ਦਿਓ, ਲਾਵਾਂਗੇ ਜਿੱਥੇ ਲਾ ਕੇ ਆਉਣਾ। ਇਹ ਆਰੋਪ ਲਗਾਇਆ ਗਿਆ ਹੈ ਕਿ ਤੁਸੀਂ ਸਰਪੰਚੀ ਵਾਲੇ ਕੁਝ ਕਪਲੇ ਕੀਤੇ ਹੋਏ ਨੇ, ਉਹਨਾਂ ਨੂੰ ਛੁਪਾਉਣ ਵਾਸਤੇ ਇਹ ਰਾਜਨੀਤੀ ਤੁਹਾਡੇ ਵੱਲੋਂ ਖੇਡੀ ਜਾ ਰਹੀ। ਮੇਰੀ ਇੱਕ ਗੱਲ ਸੁਣੋ, ਮੇਰੇ ਤਾਇਆ ਜੀ ਪਿੰਡ ਦੇ ਸਰਪੰਚ ਸੀਗੇ, ਸਰਬਸੰਮਤੀ ਦੇ ਨਾਲ ਉਹ ਪਿੰਡ ਦੇ ਸਰਪੰਚ ਬਣੇ, ਸਰਬਸੰਮਤੀ ਨਾਲ ਸਰਪੰਚ ਬਣੇ। ਉਹਨਾਂ ਦੀ ਮੌਤ ਹੋਈ ਨੂੰ ਤਕਰੀਬਨ ਅੱਜ 1.25 ਸਾਲ ਹੋ ਗਿਆ, 1 ਸਾਲ 2-3 ਮਹੀਨੇ ਉਹਨਾਂ ਦੀ ਮੌਤ ਹੋਈ ਨੂੰ ਹੋ ਗਿਆ। ਯਾਰ ਤੁਸੀਂ ਇੱਕ ਮਰੇ ਬੰਦੇ ਦੀ, ਜਿਹਨੂੰ ਤੁਸੀਂ ਆਪ ਸਰਬਸੰਮਤੀ ਨਾਲ ਬਣਾਇਆ, ਇਹ ਮੇਰੇ ਪੈਰਾਂ 'ਚ ਆ ਕੇ ਡਿੱਗੇ ਰਹਿੰਦੇ ਸੀ, ਜਿਹੜੇ ਇਲਜ਼ਾਮ ਲਾਉਂਦੇ ਆ, ਕਿੱਥੋਂ ਕੰਮ ਕਰਾਏ ਆ ਇਹਨਾਂ ਦੇ ਪੱਕੇ ਖਾਲ, ਘੱਟੋ ਘੱਟ 50 ਲੱਖ ਰੁਪਇਆ ਲਾ ਕੇ ਸਰਕਾਰ ਦਾ ਇਹਨਾਂ ਦੇ ਪੱਕੇ ਖਾਲ ਬਣੇ, ਇਹਨਾਂ ਦੇ ਕਿੰਨੇ ਅੜੇ ਛੜੇ ਕੰਮ, ਪਿੰਡ ਵਾਲਿਆਂ ਦੇ ਕੰਮ, ਸਾਰਿਆਂ ਦੇ ਕੰਮ। ਮੇਰੇ ਪਿੰਡ ਦਾ ਜਾ ਕੇ ਸਕੂਲ ਵੇਖੋ, ਜੇ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਕੰਧ ਵਾਲੇ ਵਰਗਾ ਸਕੂਲ ਹੋਵੇ ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਮੇਰੇ ਪਿੰਡ ਦੀ ਜਿੰਮ ਦੇਖੋ, ਮੇਰੇ ਪਿੰਡ ਦੇ ਪੰਚਾਇਤ ਘਰ ਦੇਖੋ, ਮੇਰੇ ਪਿੰਡ ਦੇ ਸਟੇਡੀਅਮ ਦੇਖੋ, ਗਰਾਊਂਡ ਦੇਖੋ, ਇਹ ਠੀਕ ਹੈ, ਜਿਹਨਾਂ ਰੌਲਾ ਪਾਉਣਾ, ਜਿਹਨਾਂ ਦਾ
ਸਾਨੂੰ ਤਾਂ ਨਜ਼ਾਰਾ ਆਉਂਦਾ ਅੱਜ ਕੱਲ ਜਿਹੜਾ ਸਾਡੀ ਬਦਨਾਮੀ ਕਰਦਾ ਕਰੀ ਜਾਓ ਕੋਈ ਫਰਕ ਨਹੀਂ ਪੈਂਦਾ। ਫਾਜ਼ਿਲਕਾ ਤੋਂ A1 ਪੰਜਾਬੀ ਚੈਨਲ ਲਈ ਸੁਖਦੀਪ ਕੁੜਿਆਣਾ ਦੀ ਰਿਪੋਰਟ।